तीन चार नहीं बना दिए। चलो जरा तो यो सेल जा पथरी गैस से सेक तो पता ही नहीं लगता।
ਆਈ ਤੇ ਗੈਸ ਵੀ ਆ ਆ ਜਰਾ ਉੱਕੇ ਵਾਲੇ ਦੀ ਵੀ ਨਾਲ ਬਣਾਈ ਭਾਈ ਵੱਡਾ ਭਾਈ ਆ ਜਾਏ ਭਾਵੇਂ ਗੋਡੇ ਦੇ ਨਾਲ ਆਵੇ ਸਹੀ ਆ ਜੋ ਨਾ ਪੂਰਾ ਆਵੇ ਤੇ ਫਿਰ ਦਵਾ ਦੇ ਨਾਲ ਕਿਹੜੇ ਚੈਨਲ ਦੀ ਜੀ ਪਿਓਰ ਸਕੇਲ YouTube ਚੈਨਲ ਦੀ ਜਿਹੜਾ ਬਹੁਤ ਜਗ੍ਹਾ ਝਾੜ ਲਓ ਤੁਸੀਂ ਮੇਰੀ ਨਹੀਂ ਹੁੰਦੀ ਵੀ ਮੈਨੂੰ ਪਤਾ ਹੈ ਨਹੀਂ ਨਹੀਂ ਆ ਜਾਏਗੀ ਆਏ ਵੀ ਐਸੇ ਬੜੀਆਂ ਵੀ ਇਧਰ ਵੀ ਝਾੜ ਕਰੋ ਆਹ ਮੈਂ ਹੱਥ ਕਰੂੰਗਾ ਆਹ ਮੈਂ ਖੜਾ ਕੀ ਵਾਰੀ ਲਾਣ ਵਾਰੀ ਲਾ ਕੇ ਬਾਹਰ ਆ ਵੜਨਾ ਵਾਰੀ ਉਹਨੂੰ ਲੱਗਾ ਉਹਦਾ ਸਪੀਕਰ ਬਣਿਆ ਬਹੁਤ ਆ ਗਿਆ ਨਹੀਂ ਹੋ ਨਹੀਂ ਆਇਆ ਉਹਨੇ ਆਰਡਰ ਆ ਗਿਆ ਪਹਿਲਾਂ ਉਹ ਪੱਤੀਆਂ ਵਾਲਾ ਬਣਾਉਣਾ ਉਹਦੇ ਪੱਤੀਆਂ ਦੇਖਿਆ ਜਾ ਆਪਣਾ ਫੜ ਲਾਂਗੇ ਸੁੱਕਾ ਨਿਕਲ ਲਿਆ ਚਾਰ ਹੋ ਗਏ ਬੜੇ ਹੀ ਉਹਦੇ ਪਾਸ ਬੜਾ ਬੜਾ ਇਹ ਜਿਹੜਾ ਡਿੱਗੇ ਨਾ ਫਿਰ ਬਦਨਾ ਪੀ ਵਿਆ ਜੋ ਤੋਂ ਜਿਹੜੀ ਗੱਲ ਖਾਂਸੀ ਵਾਲਾ ਮੁੱਕ ਗਿਆ ਇਹਦਾ ਲਿਆਵਾ ਉਧਰ ਸਰਾਣੇ ਨਹੀਂ ਨਹੀਂ ਦਵਾਈ ਖਾਦੀ ਨੇ ਦਵਾਈ ਖਾਦੀ ਕਿਉਂ ਦੂਜਾ ਲਿਆ ਦੇ ਅੱਡੇ ਤੋਂ ਤੁਹਾਡਾ ਸਾਥੀ ਲਾਦੇ ਉਹਨੇ ਤੁਹਾਨੂੰ ਪਿਆਣਾ ਸੀ ਇੰਡੀਆ ਦਾ ਇਹਦਾ ਪਿਆਣਾ ਸੀ ਇੰਡੀਆ ਦਾ ਸ਼ਰਬਤ ਬਾਕੀ ਤਾਂ ਨਹੀਂ ਹੋਣੇ ਪੀਣਾ ਪਾਕਿਸਤਾਨ ਨਹੀਂ ਜੀ ਲੋਹੇ ਦੀ कैमरे वाली भी